ਭਲਵਾਨ ਜੀ ਆਪਣਾ ਤੇ ਯਾਰ ਮਤਲਬ ਕਿ ਇਹ ਔਰਤ ਨੇ ਬਹੁਤ ਵਧੀਆ ਕੀਤਾ। ਓਏ ਹੋਏ ਯਾਰ 50000 ਰੁਪਇਆ ਹੋਰ ਦਿਓ ਯਾਰ। ਇਹ 50000 ਰੁਪਏ ਦੀ ਹੈਲਪ ਕੀਤੀ ਮਤਲਬ ਕਿ ਔਰਤ ਨੇ ਹੋਰ 1.5 ਲੱਖ ਦੀ ਹੈਲਪ ਕੀਤੀ ਬੰਦੇ ਨੇ ਪਰ ਦਿੰਦਾ ਨਹੀਂ। ਆ ਬੱਚਿਆਂ ਨੂੰ ਪੜ੍ਹਾਈ ਲਿਖਾਈ ਆ ਪੁੱਤ ਠੀਕ ਆ। ਇੱਧਰ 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 ਚਾਚੂ ਇਹ ਪੰਜਾਬੀਆਂ ਦੇ ਨਾਲ ਹੀ ਪੜ੍ਹਦੇ। ਖੁਸ਼ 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 ਹੋ ਗਿਆ। ਆ ਫੜ ਫੜ ਮੱਥੇ ਤੇ ਮਾਇਆ ਮੱਥੇ ਤੇ ਓਕੇ ਰੱਬ